ਲਾਈਫ ਹੈਗੀ ਆ ਕਿਸੇ ਬੰਦੇ ਨੇ ਲੈਂਦੀ ਆਈ ਗੈਰ ਬੰਦੇ ਨੇ ਸਹੀ ਤਰੀਕੇ ਨਾਲ ਨਿਭੀ ਸਾਲ ਜਿਹੜਾ ਮਸਾਂ ਮੈਂ ਨਿਭੀ ਆਈ ਉਦੋਂ ਬਾਅਦ ਪੇਕੇ ਜ਼ਿਆਦਾ ਰਹਿੰਦੀ ਸੀ ਪਹਿਲਾਂ ਧਮਕਿਆ ਦਵਾਉਂਦੀ ਸੀ ਮੈਨੂੰ ਬਾਹਮਣ ਤੋਂ ਰਾਹੁਲ ਬਾਹਮਣ ਨਾਂ ਦਾ ਮੁੰਡਾ ਹੀ ਉਹਦਾ ਲੈਂਦਾ ਮਰਵਾ ਦਾਂਗੀ ਇਹ ਕਰਾ ਦਾਂਗੀ ਵੋ ਕਰਾ ਦਾਂਗੀ ਇਹਨਾਂ ਨੇ CNC ਚੌਂਕ ਨੂੰ ਘੇਰਿਆ ਵੀ ਸੀਗਾ ਅੱਜ ਇਹਨਾਂ ਨੇ 25-30 ਜ਼ਿਆਦਾ ਵੱਧ ਤੋਂ ਮੁੰਡੇ ਸੀਗੇ ਜੀ ਜਿਹੜੇ ਅਣਪਛਾਤੇ ਮੈਨੂੰ ਨਹੀਂ ਪਛਾਣਿਆ ਨਾ ਜਿਹਨਾਂ ਨੂੰ ਮੈਂ 1-2 ਮੁੰਡਿਆਂ ਨੂੰ ਜਾਣਦਾ ਵਾਂ ਰਾਹੁਲ ਬਾਹਮਣ ਅਤੇ ਕਾਲਾ ਜੀ ਕਾਲਾ ਮੇਰਾ ਸਾਡੂ ਹੈ ਜੀ ਇਹਨਾਂ ਸਾਰਿਆਂ ਨੇ ਮਿਲ ਕੇ ਮੇਰੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਧਮਕੀਆਂ ਦਿੱਤੀਆਂ ਤੁਹਾਨੂੰ ਗੋਲੀਆਂ ਮਾਰਦਾ ਹੁਣ ਲੋੜ ਤਾਂ ਦਿਖਾਂ ਨਾ ਮੈਂ ਕੋਈ ਨੇਤਾ ਹੂੰ ਨਾ ਮੈਂ ਕੋਈ ਬੜਾ ਕੋਈ ਬਿਜ਼ਨਸਮੈਨ ਹੂੰ ਮੈਂ ਇੱਕ ਆਮ ਲੜਕੀ ਹੂੰ ਔਰ ਬਹੁਤ ਮਤਲਬ ਇੱਕ ਸੋਸ਼ਲ ਵਰਕਰ जिस तरह से मोहल्ले वालों ने ये बात कही कि पूरी तरह से लोग आए हुए हैं और हमला हो गया हमारी कॉलोनी के ऊपर तो देखो सभी लोग अगर तमाशा देखेंगे तो बचाएंगे मसला तो इनके घर का आपस का था अब जनानियां जनानियां लड़ लेती हैं आपस में या बातें कर लेती हूँ एक अलग मसला था लेकिन लोगों को लाकर हमारी कॉलोनी के अंदर हमला करना या बाहर बदमाशी दिखाना यहाँ पत्थर और कुर्बानों को लाकर हमला करना आज इन पे हुआ कल को हम पे भी हो सकता भाई हम खुद सेफ नहीं समझ रहे बहुत बुरा माहौल है जी और ये जो माहौल हमने अपनी आंखों से देखा है अगर ये दोबारा से हो सकता मैं नहीं समझती कि ये बच जाए प्रशासन से यही मांगे कि अगर इसी तरह से बदमाशी हो रही है तो हम कहाँ जाएंगे पंजाब छोड़ दें सीधी सी बात है हमें इंसाफ मिलना चाहिए जो आज हुआ है ये किसी के साथ नहीं होना चाहिए ਸਰ ਮੇਰੀ ਵਾਈਫ ਹੈਗੀ ਆ ਕਿਸੇ ਬੰਦੇ ਨਾਲ ਰਹਿੰਦੀ ਆ ਜੀ ਗੈਰ ਬੰਦੇ ਨਾਲ ਉਹਨੇ ਅੱਜ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ ਮੇਰੇ ਵਿਆਹ ਨੂੰ 4-5 ਸਾਲ ਹੋ ਗਏ ਜੀ ਤੇ ਕਿੰਨੇ ਕੁ ਸਾਲ ਤੁਹਾਡੀ ਨਿਭੀ ਸਹੀ ਤਰੀਕੇ ਨਾਲ ਮੇਰੀ ਸਹੀ ਤਰੀਕੇ ਨਾਲ ਨਿਭੀ ਸਾਲ ਦਾ ਮਸਾਂ ਮੈਂ ਨਿਭੀ ਆਈ ਉਦੋਂ ਬਾਅਦ ਪੇਕੇ ਜ਼ਿਆਦਾ ਰਹਿੰਦੀ ਸੀ ਆਪਣੇ ਅਤੇ ਪੇਕੇ ਰਹਿੰਦੀ ਸੀ ਉਹ ਮੈਨੂੰ ਜੋ ਪਤਾ ਲੱਗਾ ਕਿ ਹਮੇ ਕਿਸੇ ਮੁੰਡੇ ਨਾਲ ਰਹਿੰਦੀ ਆ ਆਉਂਦੀ ਆ ਜਾਂਦੀ ਘੁੰਮਦੀ ਫਿਰਦੀ ਆ ਮੈਂ ਯਾਰ ਦੋਸਤ ਦੱਸਿਆ ਮੇਰਾ ਨੇ ਅਤੇ ਮੈਨੂੰ ਫੋਟੋਆਂ ਵੀ ਮਿਲੀਆਂ ਨੇ ਬਾਹਰੋਂ ਫੋਟੋਆਂ ਭੇਜੀਆਂ ਕਿਸੇ ਯਾਰ ਦੋਸਤਾਂ ਨੇ ਉਦੋਂ ਬਾਅਦ ਫਾਈਨਲ ਹੋ ਗਿਆ ਜੀ ਕਿ ਹਾਂ ਜੀ ਮੁੰਡੇ ਰਹਿੰਦੀ ਆ ਅਤੇ ਇਹਨੂੰ ਮੈਂ ਗੱਲ ਕਰਨ ਦੀ ਕਿ ਮੈਂ ਕਿਹਾ ਤੂੰ ਰਹਿਣਾ ਜਿੰਨਾ ਮਰਜ਼ੀ ਦੇਈ ਚੜ ਤੂੰ ਮੇਰਾ ਬੇਟਾ ਹੈਗਾ ਮੈਂ ਕਿਹਾ ਵਾਪਸ ਕਰ ਦੇ ਮੈਨੂੰ ਤੂੰ ਜਿੰਨਾ ਮਰਜ਼ੀ ਘੁੰਮ ਫਿਰ ਮੈਨੂੰ ਟੈਨਸ਼ਨ ਨਹੀਂ ਹੈਗੀ ਅਤੇ ਨਹੀਂ ਇਹਨੇ ਅੱਜ ਪਹਿਲਾਂ ਧਮਕਿਆ ਦਵਾਉਂਦੀ ਸੀ ਮੈਨੂੰ ਬਾਹਮਣ ਤੋਂ ਰਾਹੁਲ ਬਾਹਮਣ ਨਾਂ ਦਾ ਮੁੰਡਾ ਹੀ ਉਹਦਾ ਰਹਿੰਦੀ ਆ ਅਤੇ ਉਹਨੇ ਧਮਕਿਆ ਦਵਾਉਂਦੀ ਸੀ ਮੈਨੂੰ ਕਿਤੇ ਮਰਵਾ ਦਾਂਗੀ ਇਹ ਕਰਾ ਦਾਂਗੀ ਵੋ ਕਰਾ ਦਾਂਗੀ ਇਹਨਾਂ ਨੇ CNC ਚੌਂਕ ਮੈਨੂੰ ਘੇਰਿਆ ਵੀ ਸੀਗਾ ਮੈਂ ਇਕੱਲਾ ਸੀਗਾ ਉਦੋਂ ਵੀ ਮੈਂ ਜਾ ਰਿਹਾ ਸੀ ਰਿਪੋਰਟ ਲਿਖਾਉਣਾ ਸੀ ਇਹਨਾਂ ਦੀ ਪਰਚਾ ਕਰਾਉਣਾ ਸੀ ਉਦੋਂ ਵੀ ਮੈਨੂੰ ਕਹੇ 15 ਹੀ ਮੁੰਡਿਆਂ ਨੇ ਘੇਰਿਆ ਸੀਗਾ ਉਦੋਂ ਮੈਂ ਆਪਣੀ ਜਾਨ ਬਚਾਇਆ ਭੁੱਜਿਆ ਸੀਗਾ ਅੱਜ ਇਹਨਾਂ ਨੇ 25-30 ਜ਼ਿਆਦਾ ਵੱਧ ਤੋਂ ਮੁੰਡੇ ਸੀਗੇ ਜੀ ਜਿਹੜੇ ਅਣਪਛਾਤੇ ਮੈਨੂੰ ਨਹੀਂ ਪਛਾਣਿਆ ਨਾ ਜਿਹਨਾਂ ਨੂੰ ਮੈਂ 1-2 ਮੁੰਡਿਆਂ ਨੂੰ ਜਾਣਦਾ ਵਾਂ ਰਾਹੁਲ ਬਾਹਮਣ ਅਤੇ ਕਾਲਾ ਜੀ ਕਾਲਾ ਮੇਰਾ ਸਾਡੂ ਹੈ ਜੀ ਇਹਨਾਂ ਸਾਰਿਆਂ ਨੇ ਮਿਲ ਕੇ ਮੇਰੇ 'ਤੇ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ ਜਦ ਕਿ ਇਹਨਾਂ ਨੇ ਮੈਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਹੈ ਜੀ ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਤੁਹਾਨੂੰ ਗੋਲੀਆਂ ਮਾਰਦਾ ਹੁਣ ਲੋੜ ਤਾਂ ਦਿਖਾਉਣ ਕਿਤੇ ਵਾਸਤੇ ਹੁਣ ਡਰ ਲੱਗ ਰਿਹਾ ਡਰ ਹੈਗਾ ਜੀ ਥੋੜ੍ਹਾ ਬਹੁਤ ਡਰ ਤਾਂ ਹੈਗਾ ਕਿਉਂਕਿ ਮੈਨੂੰ ਡਰ ਇਸ ਗੱਲ ਦਾ ਕਿ ਮੇਰੀ ਜਾਨ ਨੂੰ ਖਤਰਾ ਬਈ ਮੈਂ ਕਿਤੇ ਕੰਮ ਕਰਨਾ ਹੁੰਦਾ ਆਉਣਾ ਜਾਣਾ ਹੁੰਦਾ ਜੀ ਫੈਮਿਲੀ ਮੈਂ ਇਕੱਲਾ ਕਿਤੇ ਆਉਣਾ ਜਾਣਾ ਵੀ ਹੈਗਾ ਜੀ ਮੰਗ ਸਰ ਇਹੀ ਆ ਮੈਨੂੰ ਸੁਣਵਾਈ ਕੀਤੀ ਜਾਵੇ ਮੈਨੂੰ ਸਾਫ਼ ਦਿੱਤਾ ਜਾਵੇ ਇਸ ਤੋਂ ਪਹਿਲਾਂ ਵੀ ਕਰੀ ਇੱਧਰ ਹਮਲਾ ਵਗੈਰਾ ਕੋਈ ਕਿਤੇ ਰੋਕ ਕੇ ਹਾਂਜੀ ਇੱਕ ਵਾਰ ਤੁਹਾਨੂੰ ਕਿਹਾ ਹੋਇਆ ਸੀ ਮੈਨੂੰ ਮੈਂ CMC ਤੋਂ ਆ ਰਿਹਾ ਸੀਗਾ ਜੀ ਉਦੋਂ ਮੈਂ ਇਹਨਾਂ ਨੇ ਘੇਰਿਆ ਸੀਗਾ ਜੀ 15-20 ਆਏ ਉਸ ਤੋਂ ਆਪਣੀ ਜਾਮ ਚਾਹ ਨਿਕਲਿਆ ਸੀ ਉਦੋਂ ਰਿਪੋਰਟ ਵੀ ਕਟਾਈ ਸੀ ਇਹਨਾਂ ਦੀ ਮੈਂ बस कि उन्होंने वो नजायज पर्चा मेरे पे आ गया आवाम में आती हूँ सोशल वर्क हूँ और मेरा यही काम है कि जो कहीं सच हो उसका साथ देती हूँ आप लोग भी मेरे से वाकिफ हो ना मैं कोई नेता हूँ ना मैं कोई बड़ा कोई बिजनेसमैन हूँ मैं एक आम लड़की हूँ और बहुत मतलब एक सोशल वर्क करती हूँ आज ये हुआ था कि मैं इसी कॉलोनी में रहती हूँ और मैं अपने घर पे थी जिस तरह से मोहल्ले वालों ने ये बात कही कि बुरी तरह से लोग आए हुए हैं और हमला हो गया हमारी कॉलोनी के ऊपर तो देखो सभी लोग अगर तमाशा देखेंगे तो बचाएंगे कौन और बचेगा कौन मसला तो इनके घर का आपस का था अब जनानियां जनानियां लड़ लेती हैं आपस में या बातें कर लेती हूँ एक अलग मसला था लेकिन लोगों को लाकर हमारी कॉलोनी के अंदर हमला करना या बाहर बदमाशी दिखाना यहाँ पत्थर और कुर्बानों को लाकर हमला करना आज इन पे हुआ कल को हम पे भी हो सकता भाई हम खुद सेफ नहीं समझ रहे अपने आप को पहली बात तो ये बंदे होंगे 40-45 से भी ऊपर ही होंगे जी बंदे बिल्कुल हथियार भी थे पत्थर भी थे पहली बात तो उन्होंने जनानियां जितनी भी लेडीज थी उनकी जबान इतनी गंदी थी कि आपस में इनको लेडीज को बहला लिया उन्होंने फिर उसके बाद में उन्होंने बंदे इकट्ठा करने के बाद में अभी 3-4 लोग मैं पत्थरों में इनके अंदर गई हूँ मेरे हाथ में खुद के चोट लगी हुई है बचाने में
और जो ये लड़के के पापा हैं जो उनसे हमने इनको अंदर पकड़ के किया है। बहुत बुरा माहौल है जी, और ये जो माहौल हमने अपनी आंखों से देखा है, अगर ये दोबारा से हो सकता मैं नहीं समझती कि ये बच जाएंगे, क्योंकि खतरा बहुत बड़ा है। और देखो सभी लोग इस तरह से तमाशा देख रहे थे, ये चीज़ गलत है। प्रशासन से यही मांगे कि अगर इसी तरह से बदमाशी हो रही है तो हम कहाँ जाएंगे? पंजाब छोड़ दें, लुधियाना छोड़ दें, घरों में सेफ नहीं है हम लोग, हम कॉलोनियों में सेफ नहीं है, हमको हले मोहल्ले छोड़ छोड़ के हम कॉलोनियों में आए, हम यहाँ पर सेफ नहीं है, हमारे तो खर्चे हम नशा पत्ता चिट्टे करके तुम लोग हथियार लेकर आ रहे हो हमारे घरों पर, हम काय के लिए सेफ हैं? हम प्रशासन से एक ही बात कहेंगे, हमें इंसाफ मिले, और हम सब साथ हैं। सीधी सी बात है, हमें इंसाफ मिलना चाहिए, जो आज हुआ है ये किसी के साथ नहीं होना चाहिए। That's it. सर मैं देवेंद्र सिंह बोल रहा, जो कि मेरे भतीजे की टिब्बा रोड जीके सेड ब्लॉक सी है जी। की होया सी आज लड़ाई हुई कोई? सर मेरे भतीजे की कोर्ट मैरिज हुई सी जी, अज तो 4-5 साल पहला जी। अच्छा जी। असि ब्याह के लैके आए सी जी, उन्होंने ब्याह के असि उन्होंने घर में रखा, साढ़े घर में नहीं रही, किसी होर मुंडे ना गलबात चलती सी जी। जो पता लगे मुंडे साढ़े नू, कहिंदा जी मैं नहीं रखनी जी, इन मैं छड़ देना है। वह साढ़े को जाके जी बाहर मुंडे ना रहन लग गई जी, जिन्ना चिर वो मुंडे ना रही आ, तो मुंडे साढ़े नू पता लगता है रोज़ मुंडे का खून गर्भपात होना जी, चाचा जी इदा है उदा। मैं नहीं बेटा आप लड़ना नहीं है, आप लड़न वाले नहीं है। तो जो तुम देखा सिस्टम उन्होंने, अज साढ़े घर के उन्होंने लेडीज़ लिया के नाल, दो तीन होर सी नाल उन्होंने लिया के साढ़े घर के मूहरे उन्होंने खड़िया की, तो साड़ी लेडीज़ को बाहर बुलाया, साढ़े घरद बाहर बुला के जी उन्होंने कहें जी इदा थोड़ा मुंडा जे है वो आ, क्योंकि वो पूरी लड़ाई के प्लैनिंग ही आई हुई सगिया कि असं थोड़े घर के लड़ाई बंदा लगता करन आए होंगे है ना। लड़ाई करते करते उन्होंने बंदे होर बुला ले जी, घट्टो घट 30-40 मुंडे से जिन्होंने साढ़े घर के उत्ते आके हमला किया, जिदे कि एक नाम का सगा अजय राहुल वर्मा बामण, राहुल वर्मा जो भतीजे की गल कर रहे हो, एक की काम करता? ਇਹ ਭਤੀਜਾ ਸਾਡਾ ਜੀ ਫਲੈਟ ਦਾ ਕੰਮ ਕਰਦਾ ਜੀ। ਕਿੰਨੇ ਸਾਲ ਇੱਥੇ ਰਹੀ ਆ ਕੁੜੀ? ਉਹ ਕੁੜੀ ਇੱਥੇ ਰਹੀ ਆ ਜੀ ਘੱਟੋ ਘੱਟ ਜੀ ਮੰਨ ਕੇ ਚੱਲੋ ਕੋਈ 6 ਮਹੀਨੇ ਪਹਿਲਾਂ ਰਹਿ ਗਈ ਸੀ, ਫਿਰ ਰਹਿ ਗਈ 3-4 ਮਹੀਨੇ, ਸਾਲ ਕੁ ਮਸਾਂ ਰਹੀ ਹੋਣੀ। ਜਦੋਂ ਇਹਨਾਂ ਦੀ ਕੋਈ ਇੱਦਾਂ ਦੀ ਗੱਲ ਚੱਲੀ ਤਾਂ ਪੁਲਿਸ ਨੂੰ ਕੋਈ ਕੰਪਲੇਨ ਵਗੈਰਾ ਦਿੱਤੀ? ਬਹੁਤ ਕੰਪਲੇਂਟਾਂ ਕੀਤੀਆਂ ਜੀ ਅਸੀਂ, ਬਹੁਤ ਜਗ੍ਹਾ ਬੂਮ ਹਲਸਲ ਸਾਡਾ ਕੇਸ ਵੀ ਚੱਲ ਰਿਹਾ ਜੀ। ਅਤੇ ਅੱਜ ਜਿਹੜੀ ਮਾਰਕੁੱਟ ਹੋਈ ਹੈ ਇਹਦੇ ਵਿੱਚ ਕਿੰਨੇ ਕੁ ਬੰਦੇ ਕਾਇਲ ਹੋਏ ਆ, ਕਿੰਨੇ ਕੁ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ? ਉਹ ਦੇਖੋ ਜੀ ਪਹਿਲਾਂ ਤਾਂ 3-4 ਜਿਹੜੀਆਂ ਜਨਾਨੀ ਸਾਡੀਆਂ, 2 ਜਨਾਨੀਆਂ ਨੂੰ ਬਾਹਰ ਬੁਲਾ ਕੇ ਗੱਲਾਂ ਗੁੱਲਾਂ ਮਾਰਦੇ ਰਹੀਆਂ, ਉਹਨਾਂ ਦੀ ਪਲੈਨਿੰਗ ਸੀਗੀ ਗੋਪਾਲ ਨਗਰ ਚੌਂਕ ਦੇ ਵਿੱਚ ਉਹਨਾਂ ਨੇ ਮੁੰਡੇ ਖੜੇ ਕੀਤੇ ਸਾਰੇ ਲੜਨ ਵਾਸਤੇ ਸਾਡੇ ਘਰ ਦੇ ਲਈ। ਉੱਥੋਂ ਗੋਪਾਲ ਨਗਰ ਚੌਂਕ ਤੋਂ ਉਹਨਾਂ ਨੇ ਫੋਨ ਬੁਲਾ ਕੇ ਜੀ ਕੇ ਸਟੇਟ ਵਿੱਚ ਸਾਡੇ ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ, ਜੋ ਇੱਟ ਬੱਟਾ ਪੱਥਰ ਸਭ ਉਹਨਾਂ ਨੇ ਰੱਜ ਕੇ ਚਲਾਇਆ ਜੀ। ਹਥਿਆਰ ਵਗੈਰਾ ਵੀ ਸੀਗੇ? ਹਥਿਆਰ ਉਹਨਾਂ ਕੋਲ ਸੀਗੇ ਜੀ, ਕਿਰਪਾਨਾਂ ਕਿਰਪੂਨਾਂ ਸੀਗੀਆਂ ਜੀ, ਦਾਤ ਸੀਗੇ ਅਤੇ ਡਾਂਗਾ ਡੂੰਗਾ ਸੀਗੀਆਂ, ਬਹੁਤ ਉਹਨਾਂ ਨੇ ਚਲਾਇਆ ਜੀ, ਪਿਸਟਲ ਵੀ ਉਹਨਾਂ ਦੇ ਕੋਲ ਸੀਗਾ ਜੀ। ਇਸ ਬਾਰੇ ਪੁਲਿਸ ਨੂੰ? ਉਹ ਜਨਾਨੀ ਨੇ ਜੀ, ਜਨਾਨੀਆਂ ਬਹੁਤ ਹੰਢੀ ਹੋਈਆਂ ਨੇ, ਉਹ ਜਨਾਨੀਆਂ ਨੇ ਸਾਡੇ ਘਰ ਦੇ ਵਿੱਚ ਲਿਆ ਕੇ ਹਮਲਾ ਜਾਣ ਕੇ ਕਰਾਇਆ, ਉਹਨਾਂ ਨੂੰ ਪਤਾ ਸੀ ਇਹਨਾਂ ਦੇ ਭਾਈ ਸਾਹਿਬ ਬਿਮਾਰ ਰਹਿੰਦੇ ਨੇ ਵੱਡੇ। ਕਿੰਨੇ ਵਜੇ ਦੀ ਘਟਨਾ ਜੀ? ਇਹ ਕੋਈ ਮੰਨ ਕੇ ਚੱਲੋ ਜੀ ਕੋਈ 12:30-1 ਵਜੇ ਦੇ ਵਿੱਚ। ਅੱਛਾ, ਅਤੇ ਇਸ ਬਾਰੇ ਪੁਲਿਸ ਨੂੰ ਦੱਸਿਆ? ਹਾਂਜੀ, ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਅਸੀਂ।